ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪਾਕਿਸਤਾਨ ਦੇ ਵਿੱਚ ਆਮ ਚੋਣਾਂ ਦੀ ਕਵਰੇਜ ਕਰਨਗੇ ਕੌਮਾਂਤਰੀ ਪੱਤਰਕਾਰ। ਅਜੇ ਤੱਕ 49 ਵਿਦੇਸ਼ੀ ਪੱਤਰਕਾਰਾਂ ਨੂੰ ਜਾਰੀ ਕੀਤੇ ਗਏ ਹਨ ਵੀਜ਼ੇ। ਚੀਨ ਦੇ ਵਿੱਚ ਆਇਆ 7.1 ਤੀਬਰਤਾ ਦਾ ਭੂਚਾਲ, 6 ਲੋਕ ਹੋਏ ਜ਼ਖਮੀ, 120 ਤੋਂ ਵਧੇਰੇ ਘਰਾਂ ਨੂੰ ਪਹੁੰਚਿਆ ਨੁਕਸਾਨ। ਮਾਰਚ 2024 ਦੇ ਵਿੱਚ ਕੀਤਾ ਜਾਵੇਗਾ 96 ਅਕੈਡਮੀ ਐਵਾਰਡ ਦੇ ਜੇਤੂਆਂ ਦਾ ਐਲਾਨ। ਬਾਰਬੀ ਅਤੇ ਓਪਨਹਾਈਮਰ ਵਿਚਾਲੇ ਹੋਵੇਗਾ ਸਖਤ ਮੁਕਾਬਲਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਅਤੇ ਫਰਾਂਸ ਦੇ ਸੰਬੰਧ ਵਪਾਰ ਤੋਂ ਲੈ ਕੇ ਰੱਖਿਆ ਖੇਤਰ ਤੱਕ ਕਾਫੀ ਡੂੰਘੇ ਨੇ ਤੇ ਭਾਰਤ ਦੇ ਇਤਿਹਾਸ ਦੇ ਵਿੱਚ ਵੀ ਫਰਾਂਸ ਦਾ ਕਾਫੀ ਪ੍ਰਭਾਵ ਰਿਹਾ ਹੈ, ਕਿਉਂਕਿ ਫਰਾਂਸ ਨੇ ਵੀ ਭਾਰਤ ਦੇ ਕਈ ਖੇਤਰਾਂ ਉੱਤੇ ਆਪਣਾ ਅਧਿਕਾਰ ਰੱਖਿਆ। ਅੱਜ ਤੁਹਾਨੂੰ ਅਸੀਂ ਭਾਰਤ ਦੇ ਇੱਕ ਅਜਿਹੇ ਹਿੱਸੇ ਬਾਰੇ ਦੱਸਾਂਗੇ ਜਿੱਥੋਂ ਦੇ ਲੋਕਾਂ ਨੂੰ ਅੱਜ ਵੀ ਫਰਾਂਸੀਸੀ ਨਾਗਰਿਕ ਮੰਨਿਆ ਜਾਂਦਾ ਹੈ। ਇਸ ਸੰਬੰਧੀ ਪੇਸ਼ ਹੈ ਸਾਡੀ ਇੱਕ ਖਾਸ ਰਿਪੋਰਟ। ਭਾਰਤ ਦਾ ਗਣਤੰਤਰ ਦਿਵਸ 26 ਜਨਵਰੀ, ਜਿਸ ਦਿਨ ਬਹੁ ਗਿਣਤੀ ਦੇ ਲਈ ਇੱਥੇ ਸੰਵਿਧਾਨ ਲਿਖਿਆ ਗਿਆ, ਉਹ ਦਿਨ ਮਨਾਉਣ ਦੇ ਲਈ ਇਸ ਵਾਰ ਮੁੱਖ ਤੌਰ ਤੇ ਫਰਾਂਸ ਦੇ ਰਾਸ਼ਟਰਪਤੀ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ। ਪਰ ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦਾ ਇੱਕ ਅਜਿਹਾ ਇਲਾਕਾ ਵੀ ਹੈ ਜਿੱਥੋਂ ਦੇ ਲੋਕਾਂ ਨੂੰ ਮੁੱਖ ਤੌਰ ਉੱਤੇ ਫਰਾਂਸੀਸੀ ਮੰਨਿਆ ਜਾਂਦਾ ਹੈ? ਜੀ ਹਾਂ, ਉਹ ਇਲਾਕਾ ਹੈ ਪੁਡੂਚੇਰੀ। ਪੁਡੂਚੇਰੀ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ ਉੱਤੇ ਪੈਰਿਸ ਦਾ ਪ੍ਰਭਾਵ ਅਜੇ ਵੀ ਭਾਸ਼ਾ, ਆਰਕੀਟੈਕਚਰ ਅਤੇ ਪਕਵਾਨਾਂ ਦੇ ਵਿੱਚ ਸਾਫ਼ ਝਲਕਦਾ ਹੈ। ਪੈਰਿਸ ਤੋਂ ਪੁਡੂਚੇਰੀ ਤੱਕ ਦਾ ਸਫ਼ਰ 8000 ਕਿਲੋਮੀਟਰ ਤੋਂ ਵੱਧ ਹੈ, ਪਰ ਰੰਗੀਨ ਸਾੜੀਆਂ ਪਹਿਨੀਆਂ ਕੁਝ ਔਰਤਾਂ ਅਜੇ ਵੀ ਫ੍ਰੈਂਚ ਦੇ ਵਿੱਚ ਗੱਲਬਾਤ ਕਰਦੀਆਂ ਨੇ। ਪੁਲਿਸ ਵਾਲੇ ਜੈਂਡਰਮੇ ਦੀਆਂ ਚੋਟੀਆਂ ਵਾਲੀਆਂ ਕੇਪੀ ਟੋਪੀਆਂ ਪਾਉਂਦੇ ਨੇ ਅਤੇ ਸੜਕ ਦੇ ਚਿੰਨ੍ਹ ਮਸ਼ਹੂਰ ਨੀਲੇ ਅਤੇ ਚਿੱਟੇ ਮੀਨਾਕਾਰੀ ਅੱਖਰਾਂ ਵਾਲੇ ਹਨ। The French colonial rule, unlike the British rule, in Pondicherry was really a marriage of cultures, I would say, because it was not aggressive. It was more to espouse the local culture and bringing the foreign culture in it. So that's how I think now what the remains of this is still our community. ਪੁਡੂਚੇਰੀ ਦੇ ਭਾਰਤੀਆਂ ਨੂੰ ਫ੍ਰੈਂਚ ਨਾਗਰਿਕ ਮੰਨਿਆ ਜਾਂਦਾ ਹੈ। ਸੱਭਿਆਚਾਰਕ ਅਤੇ ਕਾਨੂੰਨੀ ਤੌਰ ਉੱਤੇ 96 ਸਾਲਾ ਡੇਵਿਡ ਅਨੁਸਾਮੀ ਇੱਕ ਸਾਬਕਾ ਜੱਜ ਜੋ ਕਿ ਬੰਦਰਗਾਹ ਸ਼ਹਿਰ ਦੇ ਵਿੱਚ ਫਰਾਂਸੀਸੀ ਅਦਾਲਤ ਵਿੱਚ ਸੇਵਾ ਕਰਦਾ ਸੀ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦਾ ਤਜਰਬਾ ਸਾਂਝਾ ਕੀਤਾ। ਉਹਨਾਂ ਦੇ ਨਾਮ ਦੇ ਵਿੱਚੋਂ ਵੀ ਫਰਾਂਸ ਦੇ ਸੱਭਿਆਚਾਰ ਦਾ ਪ੍ਰਭਾਵ ਸਾਫ਼ ਨਜ਼ਰ ਆਉਂਦਾ ਹੈ। The French considered the Pondicherrians as Frenchmen in all respects, rights, etc. So that they were not aggrieved by the French presence. They had a lot of advantages. They can go to France whenever they like. They were employed in France. So Pondicherry was a French territory. ਬ੍ਰਿਟੇਨ ਨੇ ਭਾਰਤ ਨੂੰ 1947 ਦੇ ਵਿੱਚ ਛੱਡ ਦਿੱਤਾ ਸੀ ਤੇ ਇਸ ਤੋਂ 7 ਸਾਲ ਬਾਅਦ ਭਾਰਤ ਦਾ ਇਲਾਕਾ ਫਰਾਂਸ ਦੇ ਦਬਦਬੇ ਵਿੱਚੋਂ ਨਿਕਲ ਸਕਿਆ ਅਤੇ ਪੈਰਿਸ ਨੂੰ ਇਹ ਰਸਮੀ ਤੌਰ ਉੱਤੇ ਪੂਰੀ ਪ੍ਰਭੂਸੱਤਾ ਸੌਂਪਣ ਦੇ ਵਿੱਚ 1964 ਤੱਕ ਦਾ ਸਮਾਂ ਲੱਗਿਆ। It's, I think, thanks to Disney. When I joined Disney, I worked before the opening. I was working 1 year with the Americans, so we had to. So when my grandfather used to work for the French, he never had anything like anger or grief working with the French. It was always a pleasant working. It was always like a teamwork. It is not they are slaves of French. He was not treated like that. Yeah, we wanted to open it Michael just at the beginning to give employment to this woman. And finally, we grew up organically
because people love this French touch. Like we are selling mostly croissant, of course, the French croissant in the morning, freshly baked. You know, we speak French, we speak English, we speak Tamil. We still belong. We have kept our own culture as well of origin, and we have espoused completely the French culture. ਚੀਨ ਦੇ ਪੱਛਮੀ ਸ਼ਿਨਜ਼ਿਆਂਗ ਖੇਤਰ ਦੇ ਇੱਕ ਦੂਰ ਦਰਾਡੇ ਇਲਾਕੇ ਦੇ ਵਿੱਚ ਸੋਮਵਾਰ ਦੇਰ ਰਾਤ 7.1 ਤੀਬਰਤਾ ਦੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੇ ਵਿੱਚ 6 ਲੋਕ ਜ਼ਖਮੀ ਹੋਏ ਅਤੇ 120 ਤੋਂ ਵੱਧ ਘਰ ਨੁਕਸਾਨੇ ਗਏ। ਸ਼ਿਨਜ਼ਿਆਂਗ ਉਈਗਰ ਆਟੋਨੋਮਸ ਖੇਤਰ ਦੀ ਸਰਕਾਰ ਨੇ ਆਪਣੇ ਅਧਿਕਾਰਤ ਅਕਾਊਂਟ ਉਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ 2 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਅਤੇ 4 ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਇੱਕ ਸਰਕਾਰੀ ਸਮਾਚਾਰ ਏਜੰਸੀ ਨੇ ਚੀਨ ਦੇ ਭੂਚਾਲ ਨੈਟਵਰਕ ਕੇਂਦਰ ਦੇ ਹਵਾਲੇ ਨਾਲ ਦੱਸਿਆ ਹੈ ਕਿ ਭੂਚਾਲ ਸਥਾਨਕ ਸਮੇਂ ਦੇ ਅਨੁਸਾਰ 2 ਵਜੇ ਅਕਸੂ ਸੂਬੇ ਦੀ ਵੂਸ਼ੂ ਕਾਉਂਟੀ ਵਿੱਚ ਆਇਆ ਹੈ। ਅਮਰੀਕੀ ਭੂ ਵਿਗਿਆਨ ਸਰਵੇਖਣ ਨੇ ਕਿਹਾ ਹੈ ਕਿ ਭੂਚਾਲ ਤਿਆਨ ਸ਼ਾਨ ਪਹਾੜੀ ਵਿੱਚ ਆਇਆ, ਜੋ ਕਿ ਭੂਚਾਲਾਂ ਦੇ ਲਿਹਾਜ਼ ਦੇ ਨਾਲ ਇੱਕ ਸੰਵੇਦਨਸ਼ੀਲ ਖੇਤਰ ਹੈ, ਪਰ ਇੱਥੇ ਇਸ ਪੈਮਾਨੇ ਦੇ ਭੂਚਾਲ ਘੱਟ ਹੀ ਆਉਂਦੇ ਨੇ। ਉਹਨਾਂ ਦੱਸਿਆ ਹੈ ਕਿ ਇਸ ਖੇਤਰ ਦੇ ਵਿੱਚ ਸਭ ਤੋਂ ਵੱਧ 7.1 ਤੀਬਰਤਾ ਦਾ ਭੂਚਾਲ 1978 ਵਿੱਚ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਚੀਨ ਦੇ ਵਿੱਚ ਜ਼ਮੀਨ ਖਿਸਕਣ ਦੀ ਘਟਨਾ ਵਾਪਰੀ ਸੀ। ਪੱਛਮੀ ਚੀਨ ਦੇ ਪਹਾੜੀ ਯੂਨਾਨ ਸੂਬੇ ਦੇ ਵਿੱਚ ਜ਼ਮੀਨ ਖਿਸਕਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੁਣ ਤੱਕ 20 ਹੋ ਚੁੱਕੀ ਹੈ ਅਤੇ 24 ਲੋਕ ਅਜੇ ਵੀ ਲਾਪਤਾ ਨੇ। ਸਥਾਨਕ ਅਧਿਕਾਰੀਆਂ ਨੇ ਮੰਗਲਵਾਰ ਨੂੰ ਇਹ ਜਾਣਕਾਰੀ ਦਿੱਤੀ। ਇਹ ਹਾਦਸਾ ਸੋਮਵਾਰ ਸਵੇਰੇ ਕਰੀਬ 6 ਵਜੇ ਚਾਓਟੋਂਗ ਸ਼ਹਿਰ ਦੇ ਲਿਆਂਗਸ਼ੂਈ ਪਿੰਡ ਦੇ ਵਿੱਚ ਹੋਇਆ। ਸਰਕਾਰੀ ਨਿਊਜ਼ ਚੈਨਲ ਨੇ ਦੱਸਿਆ ਹੈ ਕਿ ਹਾਦਸੇ ਤੋਂ ਬਾਅਦ ਘੱਟੋ ਘੱਟ 20 ਲੋਕਾਂ ਦੀ ਮੌਤ ਹੋਈ ਹੈ, ਜਦਕਿ 24 ਹੋਰ ਲਾਪਤਾ ਨੇ। ਅਧਿਕਾਰਤ ਮੀਡੀਆ ਮੁਤਾਬਕ ਵਿਭਾਗ ਨੇ ਬਚਾਅ ਅਤੇ ਰਾਹਤ ਕਾਰਜਾਂ ਲਈ ਟੀਮਾਂ ਨੂੰ ਆਫਤ ਪ੍ਰਭਾਵਿਤ ਖੇਤਰ ਵਿੱਚ ਭੇਜਿਆ ਹੈ। ਦੱਸਿਆ ਗਿਆ ਹੈ ਕਿ ਚੀਨ ਸਰਕਾਰ ਨੇ ਖੋਜ ਅਤੇ ਬਚਾਅ ਪ੍ਰਭਾਵਿਤ ਲੋਕਾਂ ਦੇ ਮੁੜ ਵਸੇਵੇ, ਤਬਾਹੀ ਦਾ ਪਤਾ ਲਗਾਉਣ, ਨੁਕਸਾਨੇ ਗਏ ਘਰਾਂ ਦੀ ਮੁਰੰਮਤ ਅਤੇ ਹੋਰਾਂ ਸਮੇਤ ਆਫਤ ਰਾਹਤ ਅਤੇ ਸੰਕਟਕਾਲੀਨ ਬਚਾਅ ਕਾਰਜਾਂ ਦੇ ਵਿੱਚ ਮਦਦ ਦੇ ਲਈ ਕੁੱਲ $70 ਲੱਖ ਅਲਾਟ ਕੀਤੇ ਹਨ। ਘਟਨਾ ਵਾਲੀ ਥਾਂ ਉਤੇ ਵੱਡੇ ਪੱਧਰ ਉਤੇ ਬਚਾਅ ਮੁਹਿੰਮ ਚਲਾਈ ਜਾ ਰਹੀ ਹੈ। ਬਿਊਰੋ ਰਿਪੋਰਟ। ਪਾਕਿਸਤਾਨ ਦੇ ਕਾਰਜਕਾਰੀ ਸੂਚਨਾ ਮੰਤਰੀ ਮੁਰਤਜ਼ਾ ਸੋਲਾਂਗੀ ਨੇ ਦੱਸਿਆ ਹੈ ਕਿ ਅੰਤਰਰਾਸ਼ਟਰੀ ਨਿਰੀਖਕ ਅਤੇ ਪੱਤਰਕਾਰ ਦੇਸ਼ ਦੇ ਵਿੱਚ 8 ਫਰਵਰੀ ਨੂੰ ਹੋਣ ਵਾਲੀਆਂ ਆਮ ਚੋਣਾਂ ਦੀ ਨਿਗਰਾਨੀ ਅਤੇ ਕਵਰੇਜ ਕਰਨਗੇ। ਸੋਲੰਗੀ ਨੇ ਇੱਥੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਹੁਣ ਤੱਕ ਵਿਦੇਸ਼ੀ ਪੱਤਰਕਾਰਾਂ ਨੂੰ 49 ਵੀਜ਼ੇ ਜਾਰੀ ਕੀਤੇ ਜਾ ਚੁੱਕੇ ਨੇ ਅਤੇ 32 ਵੀਜ਼ੇ ਇਸ ਸਮੇਂ ਪ੍ਰਕਿਰਿਆ ਅਧੀਨ ਹਨ। ਸੋਲੰਗੀ ਨੇ ਕਿਹਾ ਹੈ ਕਿ ਕੁਝ ਲੋਕ ਅਫਵਾਹਾਂ ਫੈਲਾ ਰਹੇ ਨੇ ਕਿ ਚੋਣਾਂ ਦੀ ਕਵਰੇਜ ਕਰਨ ਦੇ ਲਈ ਕੋਈ ਅੰਤਰਰਾਸ਼ਟਰੀ ਅਬਜ਼ਰਵਰ ਜਾਂ ਪੱਤਰਕਾਰ ਪਾਕਿਸਤਾਨ ਨਹੀਂ ਆ ਰਿਹਾ। ਉਹਨਾਂ ਕਿਹਾ ਹੈ ਕਿ ਅਫਵਾਹਾਂ ਫੈਲਾਉਣ ਵਾਲੇ ਇਹ ਸੋਚਦੇ ਨੇ ਕਿ ਅਸੀਂ ਬੁਰਕੇ ਵਿੱਚ ਚੋਣਾਂ ਕਰਵਾਵਾਂਗੇ, ਪਰ ਇਸ ਵਿੱਚ ਕੋਈ ਸੱਚਾਈ नहीं है। ये बताना है कि जुमेरात 8 फरवरी 2024 को जो आम इंतखाबात हो रहे हैं कौमी और सूबाई असम्बलियों के, जैसे आप तमाम दोस्त और आपके जो रफ़ीक हैं, साथी हैं, इस इलेक्शन की रिपोर्टिंग के लिए मुस्तैद हैं, वहाँ कुछ लोग ये इस तरह की अफवाह साजी में मसरूफ़ हैं कि बस जी वो बाहर से तो कोई सहाफ़ी आ नहीं रहे, ना ऑब्ज़र्वर्स आ रहे हैं, तो यहाँ हम कोई इलेक्शन को कोई बुर्का पहना के कोई कार्रवाई करने वाले। इसमें कोई हकीकत नहीं है। कुछ हक़ाइक़ आपके सामने बयान करने के लिए मैं हाज़िर हुआ हूँ। मिसाल के तौर पर आपको ये बता दें कि जो बैनुल-अक़वामी जो सहाफ़ी हैं वो पहले ही पाकिस्तान के अंदर मौजूद हैं। बहुत सारे इदारे, वो CNN हो, BBC हो, डॉयचे वेले हो, जापान के इदारे हों, मुख्तलिफ़ मुल्कों के पहले ही जो नुमाइंदे हैं वो मौजूद हैं और वो इस पूरी सरगर्मी को कवर करेंगे। उनमें पाकिस्तानी भी हैं और गैर पाकिस्तानी भी हैं, वो हैं। लेकिन उसके अलावा बहुत सारे लोगों ने वीज़ा की दरख्वास्त दी है और
बहुत सारे जो है वो इन प्रोसेस हैं और कुछ प्रोसेस अभी हो भी रहे हैं। जो एक कट ऑफ डेट थी इलेक्शन कमीशन ऑफ पाकिस्तान की तरफ से ऑब्जर्वर्स के लिए भी और सहाफ़ियों के लिए भी, वो 20 जनवरी थी, जिसमें उन्होंने आखिरी तारीख दी गई थी कि आप दरख्वास्त दे सकते हैं। तो वो 20 तारीख तो गुज़र गई है, लेकिन अब भी केस बाय केस बेसिस पे जो बैनुल-अक़वामी सहाफ़ी दरख्वास्त दे रहे हैं। पिछले दिनी पाकिस्तान मुस्लिम लीग नवाज़ पार्टी ਦੇ ਮੁਖੀ ਨਵਾਜ਼ ਸ਼ਰੀਫ ਨੇ ਕਿਹਾ ਹੈ ਕਿ ਪਾਕਿਸਤਾਨ ਦੀ ਅਰਥ ਵਿਵਸਥਾ ਨੂੰ ਪਟੜੀ ਉੱਤੇ ਲਿਆਉਣਾ ਕੋਈ ਆਸਾਨ ਕੰਮ ਨਹੀਂ ਹੋਵੇਗਾ। ਨਵਾਜ਼ ਦੀ ਇਹ ਟਿੱਪਣੀ ਅਜਿਹੇ ਸਮੇਂ ਦੇ ਵਿੱਚ ਆਈ ਜਦੋਂ ਪਾਕਿਸਤਾਨ ਪੀਪਲਸ ਪਾਰਟੀ PMLN ਵਰਗੀਆਂ ਪ੍ਰਮੁੱਖ ਸਿਆਸੀ ਪਾਰਟੀਆਂ ਨੇ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਖੈਬਰ ਪਖਤੂਨਖਵਾ ਸੂਬੇ ਦੇ ਮਾਨਸੇਹਰਾ ਸ਼ਹਿਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ ਨਵਾਜ਼ ਨੇ ਕਿਹਾ ਹੈ ਕਿ ਪਾਕਿਸਤਾਨ ਦੁਨੀਆ ਵਿੱਚ ਪਛੜ ਚੁੱਕਿਆ ਹੈ ਅਤੇ ਦੇਸ਼ ਦਾ ਪੁਨਰ ਨਿਰਮਾਣ ਕਰਨਾ ਹੋਵੇਗਾ। ਪ੍ਰਧਾਨ ਮੰਤਰੀ ਵਜੋਂ ਆਪਣੇ ਪਿਛਲੇ ਕਾਰਜਕਾਲ ਦਾ ਹਵਾਲਾ ਦਿੰਦੇ ਹੋਏ ਨਵਾਜ਼ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਨੇ ਨਾ ਸਿਰਫ ਡਾਲਰ ਦੇ ਮੁਕਾਬਲੇ ਪਾਕਿਸਤਾਨੀ ਰੁਪਈਏ ਨੂੰ 104 ਤੱਕ ਸੀਮਤ ਕਰ ਦਿੱਤਾ, ਸਗੋਂ ਨਕਦੀ ਦੀ ਤੰਗੀ ਵਾਲੇ ਦੇਸ਼ ਵਿੱਚੋਂ ਬਿਜਲੀ ਕਟੌਤੀ ਨੂੰ ਵੀ ਖਤਮ ਕਰ ਦਿੱਤਾ ਸੀ। ਮਹਿੰਗਾਈ ਉੱਤੇ ਕਾਬੂ ਪਾਉਣ ਦਾ ਵਾਅਦਾ ਕਰਦੇ ਹੋਏ ਸ਼ਰੀਫ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਜੇਕਰ ਉਹ ਸੱਤਾ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਸਰਕਾਰ ਨੌਕਰੀਆਂ ਪ੍ਰਦਾਨ ਕਰੇਗੀ ਅਤੇ ਮਾਨਸੇਹਰਾ ਦੇ ਵਿੱਚ ਹਵਾਈ ਅੱਡਾ ਬਣਾਇਆ ਜਾਵੇਗਾ। मानसेहरा और KPK में, सुनिए मेरी बात, मानसेहरा को जो मैंने आज देखा है, मैं हेलीकॉप्टर से आया, लेकिन यहाँ मैं गाड़ी में भी घूमा हूँ। मुझे मानसेहरा वही लगा है जो मैंने आज से 10 साल पहले देखा था, जो मैंने 20 साल पहले देखा था, जो 40 साल पहले देखा था। वही मानसेहरा है, कुछ नहीं बदला, कुछ नहीं बदला। और सुने आप, कुछ बदला नहीं है। मैं सिर्फ आपसे पूछता हूं, ये KPK के अवाम से पूछता हूं, इससे पूछता हूं, ये जो खड़ा है यहां पे अमीर मकाम, ये सवात से है, पेशावर से है, इससे भी पूछता हूं, यहां जो 10 साल जिनकी हुकूमत रही है KPK में, उन्होंने KPK का और मानसेहरा का क्या किया, क्या बनाया उन्होंने यहां पर? मुझे बताएं क्या बनाया है, क्या सवारा है मानसेहरा का? मैं तो वजीर आजम था, यहां वजीर आला किसी और पार्टी का था। उस पार्टी के सदर को भी आप जानते हैं, चेयरमैन को भी आप जानते हैं, उस पार्टी की हुकूमत को भी जानते हैं, जो 10 साल यहां पर हुक्मरान रही। क्या बनाया उन्होंने KPK का? KPK में कोई नया KPK बनाया? कोई नया पाकिस्तान बनाया? कोई तब्दीली आई? कोई बेहतरी आई? बल्कि यहां पर अगर किसी ने कुछ बनाया है तो वो फिर इस मोटरवे पे जाके देखे कि नवाज शरीफ ने यहां पे क्या बनाया है। और अगर मैं समझता हूं हमें अपनी हुकूमत की मुद्दत पूरी करने दी गई होती, उसके बाद अगली हुकूमत भी अल्लाह के फजल करम से आपने मुस्लिम लीग को देनी थी। यहां कोई मानसेहरा, मैं दावे के साथ कहता हूं, अल्लाह के फजल करम से कोई शख्स, कोई नौजवान यहां पर बेरोजगार ना होता, सबके पास बाइज्जत रोजगार होता, यहां पर हर घराना खुशहाल होता, हर घर में रोशनी के चिराग जल रहे होते। और पाकिस्तान के अंदर एक जमाना था, नवाज शरीफ वज़ीर आज़म था, आपको याद होना चाहिए, सब्जियां 10-10 रुपए किलो बिकती थी। ਹਰ ਸਾਲ ਦਰਸ਼ਕ ਦੁਨੀਆ ਭਰ ਦੀ ਫਿਲਮ ਇੰਡਸਟਰੀ ਦੇ ਸਭ ਤੋਂ ਵੱਡੇ ਅਵਾਰਡ ਆਸਕਰ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ। ਅਕੈਡਮੀ ਆਫ ਮੋਸ਼ਨ ਪਿਕਚਰ ਆਰਟਸ ਐਂਡ ਸਾਇੰਸਜ਼ ਨੇ ਹਾਲ ਹੀ ਦੇ ਵਿੱਚ ਪੁਰਸਕਾਰ ਸਮਾਰੋਹ ਦੇ 96ਵੇਂ ਪੜਾਅ ਦਾ ਐਲਾਨ ਕੀਤਾ ਹੈ। ਅਕੈਡਮੀ ਆਫ ਮੋਸ਼ਨ ਪਿਕਚਰ ਆਰਟਸ ਐਂਡ ਸਾਇੰਸਜ਼ ਅਤੇ ABC ਨੇ ਐਲਾਨ ਕੀਤਾ ਹੈ ਕਿ 96ਵਾਂ ਆਸਕਰ ਐਤਵਾਰ ਮਾਰਚ 10, 2024 ਨੂੰ ਹੋਵੇਗਾ। ਇਹ ਸ਼ੋਅ ਓਵੇਸ਼ਨ ਹਾਲੀਵੁੱਡ ਦੇ ਡਾਲਬੀ ਥੀਏਟਰ ਦੇ ਵਿੱਚ ਕਰਵਾਇਆ ਜਾਵੇਗਾ।
96 ਅਕੈਡਮੀ ਅਵਾਰਡ ਦੇ ਜੇਤੂਆਂ ਦਾ ਐਲਾਨ ਮਾਰਚ 2024 ਦੇ ਵਿੱਚ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਅੱਜ ਯਾਨੀ ਕਿ 23 ਜਨਵਰੀ ਨੂੰ ਆਸਕਰ ਅਵਾਰਡਸ ਦੇ ਲਈ ਨਾਮਜ਼ਦਗੀਆਂ ਦਾ ਐਲਾਨ ਕੀਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਫਿਲਮ ਓਪਨਹਾਈਮਰ ਅਤੇ ਬਾਰਬੀ ਦੇ ਵਿਚਾਲੇ ਸਖਤ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ, ਜਦੋਂ ਕਿ ਭਾਰਤ ਵੱਲੋਂ ਅਧਿਕਾਰਤ ਐਂਟਰੀ ਵਜੋਂ ਭੇਜੀਆਂ ਗਈਆਂ ਫਿਲਮਾਂ ਨੂੰ ਇਸ ਵਾਰ ਆਸਕਰ ਦੇ ਲਈ सूची विच जगह ही नहीं मिली, जिस कारण इस बार किसी भी भारतीय फिल्म का नाम नामजदगी विच शामिल नहीं है। The nominees for Best Motion Picture of the Year are American Fiction, Ben LeClaire, Nikos Paramigos, Cora Jefferson, and Jermaine Johnson, producers. Anatomy of a Fall, Marie-Ange Luciani and David Thion. Barbie, David Heyman, Margot Robbie, Tom Ackerley, and Robbie Brenner, producers. The Holdovers, Mark Johnson, producer. Killers of the Flower Moon, Dan Friedkin, Bradley Thomas, Martin Scorsese, and Daniel Lupi, producers. Maestro, Bradley Cooper, Steven Spielberg, Fred Berner, Amy Durning, and Christy McCosco Krieger, producers. Oppenheimer, Emma Thomas, Charles Roven, and Christopher Nolan, producers. Past Lives, David Hinojosa, Christine Vachon, and Pamela Koffler, producers. Poor Things, Ed Guiney, Andrew Lowe, Yorgos Lanthimos, and Emma Stone, producers. And The Zone of Interest, James Wilson, producer. ਕੈਲੀਫੋਰਨੀਆ ਸਰਕਾਰ ਹੋਮਲੈਸ ਲੋਕਾਂ ਨੂੰ ਘਰ ਮੁਹੱਈਆ ਕਰਵਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟੀ ਹੋਈ ਹੈ। ਇਸ ਦੌਰਾਨ ਗਵਰਨਰ ਗੈਵਿਨ ਨਿਊਜ਼ਮ ਨੇ ਇੱਕ ਨਿਊਜ਼ ਕਾਨਫਰੰਸ ਦੌਰਾਨ ਸੂਬਾ ਸਰਕਾਰ ਦੇ ਪ੍ਰੋਜੈਕਟ ਹੋਮਕੀ ਦੁਆਰਾ ਬੇਘਰੇ ਲੋਕਾਂ ਨੂੰ ਘਰ ਮੁਹੱਈਆ ਕਰਵਾਉਣ ਦੀ ਯੋਜਨਾ ਬਾਰੇ ਜਾਣਕਾਰੀ ਦਿੱਤੀ। ਨਿਊਜ਼ਮ ਨੇ ਦੱਸਿਆ ਹੈ ਕਿ ਸਰਕਾਰ ਇਸ ਪ੍ਰੋਜੈਕਟ ਦੇ ਵਿੱਚ $6.4 ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ ਤਾਂ ਜੋ ਬੇਘਰ ਲੋਕਾਂ ਨੂੰ ਘਰ ਪ੍ਰਾਪਤ ਹੋ ਸਕੇ। ਨਿਊਜ਼ਮ ਨੇ ਕਿਹਾ ਕਿ ਸਾਡੀ ਪ੍ਰਮੁੱਖ ਤਰਜੀਹ ਕੈਲੀਫੋਰਨੀਆ ਵਾਸੀਆਂ ਦੀ ਹਰ ਮੁਸੀਬਤ ਦਾ ਹੱਲ ਕਰਨਾ ਹੈ। This is a nation-leading effort. This is a best practice that is servicing other ideas and other strategies throughout the states, all across, rather, the United States. It came out of inspiration, perhaps a little desperation, perhaps the two driving forces of life, inspiration, desperation, as Richard was saying during the crisis of COVID. And we decided to take advantage of that moment, desperate as we were to address the conditions on the streets and sidewalks and to work through the anxieties of the moment, inspired by the opportunity with people working from home, not traveling, with a vacancy rate in hotels and motels throughout the state, to procure under the room key model in partnership with the federal government and the Biden administration to help reimburse to address that crisis and to cohort individuals and groups into units so they'd be protected during the pandemic. And ultimately we were able to convert that construct to the home key model. $3.5 billion, $3.5 billion invested, a little over $3 billion that have been distributed, billions more in private sector, as well as other public sector agencies coming together, building capacity and partnerships. This is a perfect and prime example. $10 million catalyst investment from HomeKey, tens of millions more that were patched together because of the ingenuity and entrepreneurial spirit of the folks that brought this project to life. We want to keep this going. Here's the challenge. That $3.5 billion, that money's running out. This woman has been a champion. Thank you for all your hard work in this space. Recognizes the budgetary constraints, particularly that she and others will be facing this year as we balance our budget. But here is the opportunity. And here's why I am here with optimism. And that is, in March, you have a chance to do something about that. You have a chance to replicate success. ਕੈਨੇਡਾ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਵੇਖ ਰਹੇ ਭਾਰਤੀ ਵਿਦਿਆਰਥੀਆਂ ਲਈ ਬੁਰੀ ਖਬਰ ਹੈ। ਕੈਨੇਡਾ ਦੀ ਟਰੂਡੋ ਸਰਕਾਰ ਨੇ ਵਿਦਿਆਰਥੀ ਵੀਜ਼ਾ ਪਰਮਿਟਾਂ ਦੇ ਵਿੱਚ 35% ਦੀ ਕਟੌਤੀ ਕਰਨ ਦਾ ਫੈਸਲਾ ਲੈ ਲਿਆ ਹੈ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਐਲਾਨ ਕੀਤਾ ਹੈ ਕਿ ਕੈਨੇਡਾ ਵਿਦੇਸ਼ੀ ਵਿਦਿਆਰਥੀਆਂ ਦੇ ਪਰਮਿਟਾਂ ਨੂੰ 35% ਤੱਕ ਘਟਾ ਦੇਵੇਗਾ। ਇਹ ਸੀਮਾ 2024 ਦੇ ਵਿੱਚ ਪਰਮਿਟਾਂ ਦੀ ਗਿਣਤੀ ਨੂੰ ਘਟਾ ਕੇ 3,64,000 ਕਰ ਦੇਵੇਗੀ। ਇਸ ਸਾਲ ਦੇ ਅੰਤ ਵਿੱਚ 2025 ਦੀ ਹੱਦ ਦੀ ਦੁਬਾਰਾ ਸਮੀਖਿਆ ਕੀਤੀ ਜਾਵੇਗੀ। ਮਿਲਰ ਨੇ ਕਿਹਾ ਹੈ ਕਿ ਇਸ ਦਾ ਅਸਰ ਉਹਨਾਂ ਅਦਾਰਿਆਂ ਉੱਤੇ ਪਵੇਗਾ ਜੋ ਵਿਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਤੋਂ ਮੋਟੀਆਂ ਫੀਸਾਂ ਵਸੂਲ ਰਹੇ ਨੇ ਅਤੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਕਰ ਰਹੇ ਨੇ। ਇਸ ਦੇ ਵਿੱਚ ਮਾਸਟਰਜ਼ ਅਤੇ PhD ਦੇ ਲਈ ਅਪਲਾਈ ਕਰਨ ਵਾਲੇ ਵਿਦਿਆਰਥੀਆਂ ਨੂੰ ਹੱਦ ਤੋਂ ਛੋਟ ਦਿੱਤੀ ਜਾਵੇਗੀ। Today, I am announcing 3 principal measures. 1, a temporary 2-year cap on new international student permits. It is the latest in a series of measures to improve program integrity and set international students up for the success in order to maintain a sustainable level of temporary residence in Canada as well. To ensure that there is no further growth in the number of international students in Canada for 2024, we are setting a national application intake cap for a period of 2 years. For 2024, the cap is expected to result in approximately 364,000 approved study permits, a decrease of 35% from 2023. In the spirit of fairness, we are also allocating the cap space by province based on population, such as that some provinces will see much more significant reductions. We'll continue to work closely with those provinces and territories to put these measures into place, as they will be responsible for determining how the cap is distributed between its designated learning institutions that they have jurisdiction over. I've had productive conversations in particular with British Columbia and Ontario already, and we all recognize that more needs to be done to protect the integrity of our system while supporting international students. In addition, effective immediately, applicants must provide a provincial attestation with their study permit application. At the same time, the cap will not apply to students in graduate levels of studies, including master's and doctoral students. Those are the people we're looking for. Study permit applications at the elementary and secondary school levels will also be exempt. Deuxièmement, afin de mieux aligner le programme de permis de travail post-diplôme avec l'intégrité du système, ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੈਨੂੰ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।